ਲੋ ਜੀ ਹੁਣ ਆਪਾਂ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਸ਼ਿਵਜੋਤ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਚਾਲ ਜੀ? ਵਧੀਆ, ਤੁਸੀਂ ਦੱਸੋ? ਥੈਂਕ ਯੂ ਜੀ, ਬਹੁਤ ਵਧੀਆ। ਪਹਿਲਾਂ ਤਾਂ ਲੋਹੜੀ ਤੋਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਥੈਂਕ ਯੂ ਜੀ, ਵਿਸ਼ ਯੂ ਦ ਸੇਮ, ਪਰਮਾਤਮਾ ਚੜ੍ਹਦੀ ਕਲਾ ਬਖਸ਼ੇ। ਅੱਛਾ ਸ਼ਿਵਜੋਤ ਜੀ, ਵੈਸੇ ਸਟਾਰਟਿੰਗ ਹੋ ਚੁੱਕੀ ਆ, ਆਪਾਂ ਗੱਲਾਂ ਬਾਤਾਂ ਬਾਅਦ ਕਰਦੇ, ਥੋੜ੍ਹੀ ਜਿਹੀ ਲਾਈਨਾਂ ਹੋ ਜਾਣ ਤੁਹਾਡੇ ਗੀਤ ਦੀਆਂ। ਬਿਲਕੁਲ ਜੀ। ਉਹ ਇੰਨੀ ਸੋਹਣੀ ਬਣ ਕੇ ਤੂੰ ਕਿਉਂ ਨੀ ਐ, ਨੀ ਫੱਬ ਦਾ ਕਲਰ ਜਿਹੜਾ ਵੀ ਤੂੰ ਪਾਉਣੀ ਐ, ਡੱਕਦੀ ਦਿਲਾਂ ਨੂੰ ਨੀ ਤੂੰ ਠੱਗ ਬਣ ਕੇ, ਘੁੰਮਿਆ ਨਾ ਕਰ ਇੰਨੀ ਅੱਗ ਬਣ ਕੇ, ਹੁੰਦਾ ਸ਼ਿਵਜੋਤ ਨੂੰ ਕਰੇਜ ਲੁੱਕਦਾ, ਐਵੇਂ ਤਾਂ ਨੀ ਰਾਹਾਂ ਵਿੱਚ ਵਿਚਰੀਦਾ, ਜੇ ਤਿੰਨ ਚਾਰ ਗੱਭਰੂ ਹਲਾਕ ਕੀਤੇ ਨਾ, ਫਾਇਦਾ ਕੀ ਪਲਾਜ਼ੋ ਪਾ ਕੇ ਨਿਕਲੀਦਾ। ਕਿਆ ਬਾਤ ਹੈ, ਕਿਆ ਬਾਤ ਹੈ, ਸੱਚੀ ਮਨ ਖੁਸ਼ ਹੋ ਗਿਆ, ਕਿਉਂਕਿ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਤੁਹਾਡਾ ਗੀਤ। ਇਹ ਥੈਂਕ ਯੂ, ਖੁਸ਼ਕਿਸਮਤੀ ਹੈ ਜੀ, ਕਰਮਾਂ ਨਾਲ ਇਹੋ ਜਿਹੇ ਕੰਟੈਂਟ ਮਿਲਦੇ ਨੇ, ਸੋ ਥੈਂਕ ਯੂ। ਅਤੇ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਆ, ਕਾਫੀ ਖੁਸ਼ੀ ਦੀ ਗੱਲ ਹੈ, ਕਿਵੇਂ ਦਾ ਲੱਗ ਰਿਹਾ? ਬਿਲਕੁਲ ਜੀ, ਅੱਜ ਕੱਲ੍ਹ ਟ੍ਰੈਂਡ ਚੇਂਜ ਹੋ ਗਿਆ, ਸੋ ਸਮਾਂ ਚੰਗਾ ਆਉਣ ਦੀ ਨਿਸ਼ਾਨੀ ਹੈ ਕਿ ਅੱਜ ਕੱਲ੍ਹ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਸੋ ਧੀਆਂ ਨੂੰ ਵੀ ਪ੍ਰੈਫਰੈਂਸ ਦਿੱਤੀ ਜਾ ਰਹੀ ਹੈ, ਸੋ ਬੜੀ ਵਧੀਆ ਗੱਲ ਹੈ ਆਪਣੇ ਸਮਾਜ ਲਈ। ਹਾਂਜੀ, ਇਕੱਠੇ ਸਾਰੇ ਪਰਫੋਰਮ ਕਰਨ ਜਾ ਰਹੇ ਹੋ? ਹਾਂਜੀ, ਕਿਉਂਕਿ ਮੋਸਟਲੀ ਸਿੰਗਰਸ ਹੁੰਦੇ ਨੇ ਜਿਹੜੇ ਮਤਲਬ ਕਿ ਬਹੁਤ ਘੱਟ ਇਕੱਠੇ ਹੁੰਦੇ ਨੇ, ਅਤੇ ਐਵੇਂ ਇਕੱਠੇ ਪਰਫੋਰਮ ਕਰਨ 'ਚ ਕਿੱਦਾਂ ਦਾ ਲੱਗ ਰਿਹਾ? ਬਿਲਕੁਲ ਜੀ, ਕਿਸੇ ਖੁਸ਼ੀ ਮੌਕੇ ਹੀ ਇਕੱਠੇ ਹੋਈਦਾ, ਕਿਸੇ ਕਦੇ ਕਿਸੇ ਦੀ ਵਿਆਹ ਸ਼ਾਦੀ ਹੁੰਦੀ ਹੈ ਜਾਂ ਕਾਮਨ ਕੋਈ ਫੰਕਸ਼ਨ ਹੁੰਦਾ ਜਿਵੇਂ ਕਿ ਅੱਜ ਲੋਹੜੀ ਦਾ ਫੰਕਸ਼ਨ ਹੈ, ਸੋ ਬਹੁਤ ਵਧੀਆ ਲੱਗਦਾ ਜੀ, ਇਸੇ ਬਹਾਨੇ ਗੱਲਾਂ ਬਾਤਾਂ ਹੋ ਜਾਂਦੀਆਂ, ਵਿਚਰਨ ਹੋ ਜਾਂਦਾ, ਨਾਲੇ ਸਟੇਜ ਸ਼ੇਅਰ ਕਰ ਲਈ ਦੀ ਜੀ, ਬੜਾ ਕੁਝ ਸਿੱਖਣ ਨੂੰ ਮਿਲਦਾ ਅਤੇ ਫਨ ਵੀ ਹੋ ਜਾਂਦਾ ਸਾਰੇ ਭਰਾਵਾਂ ਨਾਲ। ਅੱਛਾ ਸ਼ਿਵਜੋਤ ਜੀ, ਚਲੋ ਤਿਉਹਾਰ ਬਾਰੇ ਵੀ ਗੱਲ ਹੋ ਗਈ, ਲੇਕਿਨ ਇੱਕ ਥੋੜ੍ਹੀ ਜਿਹੀ ਹੁਣ ਤੁਹਾਡੇ ਫਿਲਮੀ ਸਫ਼ਰ ਦੇ ਬਾਰੇ ਗੱਲ ਕਰਦੇ ਹਾਂ। ਮੋਸਟਲੀ ਸਿੰਗਰਸ ਹੁੰਦੇ ਨੇ ਜਿਹੜੇ ਸੌਂਗਸ ਤੋਂ ਬਾਅਦ ਫਿਲਮਾਂ ਦੇ ਵਿੱਚ ਜਾਣਾ ਪਸੰਦ ਕਰਦੇ ਨੇ, ਤਾਂ ਤੁਸੀਂ ਇੱਦਾਂ ਦਾ ਕੋਈ ਧਿਆਨ ਨਹੀਂ ਬਣਾਇਆ? ਨਹੀਂ, ਹਜੇ ਤੱਕ ਤਾਂ ਨਹੀਂ, ਕੁਛ ਇੱਕ ਛੋਟਾ ਜਿਹਾ ਕਲਾਈਮੈਕਸ ਰੋਲ ਕੀਤਾ ਮੈਂ ਟੈਲੀਵਿਜ਼ਨ ਮੂਵੀ ਕੁਲਵਿੰਦਰ ਬਿੱਲਾ ਬਾਈ ਅਤੇ ਮੈਂਡੀ ਤੱਖਰ ਜੀ ਦੀ, ਉਹ ਅਪ੍ਰੈਲ 'ਚ ਰਿਲੀਜ਼ ਹੋਣ ਜਾ ਰਹੀ ਹੈ ਜੀ, ਉਹਦੇ ਵਿੱਚ ਕਲਾਈਮੈਕਸ ਦਾ ਇੱਕ ਛੋਟਾ ਜਿਹਾ ਇੱਕ ਕਰੈਕਟਰ ਪਲੇ ਕੀਤਾ, ਸੋ ਅਜੇ ਫੁੱਲ ਫਲੈਜ ਐਂਟਰੀ ਬਾਰੇ ਹਜੇ ਨਹੀਂ ਕੋਈ ਖਿਆਲ, ਸੋ ਹੋਪਫੁਲੀ 2021 'ਚ। ਕੁਲਵਿੰਦਰ ਬਿੱਲਾ ਜੀ, ਤੁਸੀਂ ਅਤੇ ਸੰਦੀਪ ਜੀ ਦੀ ਜੋੜੀ ਕਾਫੀ ਜ਼ਿਆਦਾ ਦੇਖਣ ਨੂੰ ਮਿਲਦੀ ਹੈ, ਕਾਫੀ ਲੋਕ ਪਸੰਦ ਵੀ ਕਰਦੇ ਨੇ, ਕੁਲਵਿੰਦਰ ਬਿੱਲਾ ਜੀ ਦੇ ਨਾਲ ਹੈ ਕੁਛ ਅੱਗੇ ਤੋਂ ਪਲਾਨ ਹੁਣ? ਹਾਂਜੀ, ਅਸੀਂ ਪਲਾਜ਼ੋ 2 ਕਰ ਰਹੇ ਹਾਂ ਜੀ, ਅਸੀਂ ਉਹ ਕਾਫੀ ਟਾਈਮ ਤੋਂ ਅਨਾਊਂਸ ਕੀਤਾ ਹੋਇਆ, ਸੋ ਹੋਪਫੁਲੀ ਫੈਬਰਰੀ ਦੇ ਵਿੱਚ ਅਸੀਂ ਉਹ ਪਲਾਨ ਆਊਟ ਕਰ ਰਹੇ ਹਾਂ, ਸੋ ਬਸ ਸ਼ੂਟ ਕਰਨਾ ਰਹਿੰਦਾ ਜੀ, ਆਡੀਓ ਸਾਡਾ ਆਲਮੋਸਟ ਰੈਡੀ ਹੈ। ਬਾਤ ਹੈ, ਅੱਛਾ ਜਾਂਦੇ ਜਾਂਦੇ ਦਰਸ਼ਕਾਂ ਨੂੰ ਅੱਜ ਦੇ ਦਿਨ 'ਤੇ ਕੀ ਖਾਸ ਮੈਸੇਜ ਦੇਣਾ ਚਾਹੁੰਦੇ? ਮੈਸੇਜ ਆਲਰੇਡੀ ਲੋਹੜੀ ਧੀਆਂ ਦੀ ਮਨਾ ਰਹੇ ਹਾਂ, ਅਤੇ ਮੈਂ ਸਾਰਿਆਂ ਨੂੰ ਇਹੀ ਮੇਰਾ ਮੈਸੇਜ ਦੇਣ ਜੋਗੇ ਤਾਂ ਹਜੇ ਹੋਏ ਨਹੀਂ ਜੀ, ਇਹੀ ਸਲਾਹ ਇੱਕ ਸਾਰਿਆਂ ਨੂੰ ਰਿਕੁਐਸਟ ਹੈ ਕਿ ਜਿੱਥੇ ਮੁੰਡਿਆਂ ਦੀ ਧੀ ਲੋਹੜੀ ਮਨਾਈ ਜਾਂਦੀ ਹੈ, ਸੋ ਧੀਆਂ ਦੀ ਵੀ ਲੋਹੜੀ ਅਗਰ ਆਪਾਂ ਮਨਾਵਾਂਗੇ ਤਾਂ ਹੋਰ ਸਮਾਜ 'ਚ ਇਹ ਚੀਜ਼ ਵਧਣ ਮਿਲੇਗੀ, ਕਿਉਂਕਿ ਜੋ ਤਿਉਹਾਰ ਨੇ ਉਹ ਜਿਵੇਂ ਜਿਵੇਂ ਆਪਾਂ ਮਨਾਉਂਦੇ ਜਾਂਦੇ ਹੌਲੀ ਹੌਲੀ ਰਿਵਾਜ਼ ਚੇਂਜ ਹੁੰਦੇ ਜਾਂਦੇ, ਜਦੋਂ ਧੀਆਂ ਦੀਆਂ ਵੀ ਲੋਹੜੀਆਂ ਮਨਾਉਣ ਲੱਗ ਗਏ ਫਿਰ ਇੱਦਾਂ ਦਾ ਕੋਈ ਸੀਨ ਨਹੀਂ ਰਹੂਗਾ ਘਰ 'ਚ ਵੀ ਕਦੇ ਧੀ ਜੰਮੀ ਹੋਵੇ ਅਤੇ ਕੋਈ ਖੁਸ਼ ਨਾ ਹੋਏ। ਜੀ ਜੀ ਮੈਮ, ਉਹ ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਵਧੀਆ ਤੋਂ ਵਧੀਆ ਅਪਡੇਟਸ ਮਿਲਦੀਆਂ ਰਹਿਣ, ਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੁਸੀਂ ਦੇਖ ਰਹੇ ਹੋ ਚੈਨਲ ਸ਼ਾਨ ਪੰਜਾਬੀ, ਮਾਣ ਪੰਜਾਬ ਦਾ।